ਕਹਿੰਦੇ ਨੇ ਵੇ ਬਸ ਟੁੱਟੀ ਸੜਕ ਤੇ ਚਲਾਈ ਆ। ਬਗਾਰਤ ਦੀਆਂ ਗੱਲਾਂ ਵੇਖ, ਤੇਰੀ ਸਿਹਤ ਵੇਖ। ਇਹੋ ਜਿਹੇ ਬੰਦੇ ਨੂੰ ਪੁੱਛੋ ਨਾ ਕੀ ਗੱਲ, ਬੜਾ ਥੱਕੇ ਹੋ, ਕੇਲਾ ਛਿਲ ਬੈਠਾ। ਰੇੜੀ ਤੇ ਗਿਆ ਹੀ ਕੇਲੇ ਲੈਣ, ਕਹਿੰਦਾ 5 ਕੇਲੇ ਦੇ ਦਿਓ। ਉਹਨੇ ਕਿਹਾ 6 ਤੋਂ ਘੱਟ ਨਹੀਂ ਆਉਣੇ। ਕਹਿੰਦਾ ਠੀਕ ਹੈ ਫਿਰ 1 ਖਾ ਲਾਂਗਾ। ਕੀ ਹੋਇਆ ਫੰਕਸ਼ਨ ਤੇ? ਆ ਉਤਰੀ ਆ ਮੈਨੂੰ ਨੰਦੀਪੁਰ ਕਲਸਾ ਜੇ। ਕੀ ਹੋਇਆ ਉੱਥੇ? ਇੱਕ ਬੰਦਾ ਮੈਨੂੰ ਥੱਲੇ ਲੈ ਗਿਆ ਉੱਥੇ ਕਿਤੇ ਤੂੜੀ ਵਾਲੇ ਕਮਰੇ 'ਚ। ਹਾਂ ਇਹ ਪੈ ਰਿਹਾ ਇੱਦਾਂ ਕਾਲਾ ਸ਼ਾ ਲੰਮਾ ਕੱਢ ਕੇ ਬਹਿ ਗਿਆ। ਪਿਛਲੇ ਮਹੀਨੇ ਸੁਣ ਲੈ ਸਾਡੇ ਨਾਲ ਕੀ ਹੋਏ। ਕਿਆ ਹੁਆ? ਕਿਤੇ ਫੰਕਸ਼ਨ ਕਰਨ ਗਏ ਆ ਭੈੜੀਏ, ਰਾਹ 'ਚ ਨਹਿਰ ਆਉਂਦੀ ਸੀ। ਹਾਂ ਮਾਨੇ ਵੀ ਛਾਲ ਮਾਰੀ, ਅੰਮਾ ਡੁੱਬ ਗਈ ਕਿਤੇ ਟੂਪ ਧਰਨ ਲੱਗ ਪਈ ਨਾ। ਸਿਹਤ ਵੇਖ ਜੀ, ਹਾਂ ਫਿਟੇ ਮੂਹੇ ਦੀ ਕਮਜ਼ੋਰੀ, ਕਸਮ ਚੁੱਕੀ ਤੇ ਖੱਲੀਆਂ ਪੈ ਗਈਆਂ। ਕਿੱਥੇ ਬੈਠਾ ਬਾਲੂ? ਬਾਲੂ ਮੇਰੇ ਕੋਲ ਆਇਆ। ਅੱਛਾ 150 ਦੇ ਕਿਤੇ ਆਪ ਘੋੜੀ ਬਣ ਗਿਆ। ਸਟ੍ਰਾਬਰੀ ਫਲੇਵਰ ਹੀ ਇਹ ਕੀ ਕੀਤਾ ਜੀ? ਮੇਰੀ ਨਾ ਤਰ੍ਹਾਂ ਚੁਮੀ ਵਾਲੀ ਗਰਾਰੀ ਫਰੀ ਹੋਈ। ਬੱਚ ਤੇਰੀ ਵਾਰੀ। ਏਡੇ ਤਰਸੇ ਖੁਸ਼ ਰਹੇ ਨੇ ਨਾ, ਕੀ ਹੋਇਆ? ਇਹਨਾਂ ਦੇ ਸਾਹਮਣੇ ਤੇ ਕੋਈ ਬੰਦਾ ਜ਼ਮੀਨ ਤੇ ਥੁੱਕ ਸੁੱਟੇ ਨਾ ਤੇ ਕਹਿ ਰਹੇ ਹੁੰਦੇ ਨੇ ਜ਼ਾਇਆ ਕਰਤਾ ਜੀ। ਲੇਕਿਨ ਤੇਰੇ ਵੇਖਣ ਵਾਲਾ ਨਹੀਂ। ਮੋਟਰ ਵਿੱਚ ਦੁਆ ਮੰਗਦੀ ਉਹ ਕਿਉਂ? ਕਹਿੰਦਾ ਇੱਥੋਂ ਛੇਤੀ ਜਾਂਦੀ। ਪਿਛਲੀ ਵਾਰੀ ਵੀ ਅਸੀਂ ਗਈਆਂ ਪਿਸ਼ੌਰ, ਬੁਰਕੀਆਂ ਖਾਂਦੀਆਂ ਸਨ ਤੇ ਥੱਲੇ ਡਿੱਗ ਪੈਂਦੀਆਂ ਸਨ। ਤੁਹਾਡੇ ਆਸ਼ਕਾਂ ਦੀ ਭੈਣ ਕੱਢਾਂ ਜਿਹੜੇ ਤੁਹਾਡੇ ਤੇ ਰੋਮਾਂਸ ਪੂਰਾ ਕਰਦੇ। ਬਗੈਰ ਤਾਂ ਤੂੰ ਸਾਨੂੰ ਨਹਾਉਂਦਿਆਂ ਵੇਖ ਲੈ, ਤੂੰ ਸਾਡੇ ਚੜਿਆਂ ਦੇ ਦਾਲ ਚੌਲ ਪਾ ਕੇ ਖਾ। ਬਸ ਇੰਜੀ ਇਹਨੇ ਜੀ ਖੁਸ਼ ਰਹੇ ਆ, ਭੱਟ ਭੰਨ ਟੁੱਟ ਦਾ ਕੰਮ ਹੈ।
ਲੱਖ ਕਿਆਮਤ ਤੱਕ ਨੱਚਣਾ ਹੈ।